सत श्री अकाल जी। रोजाना लोकना टीवी का विशेष प्रोग्राम प्राइम मुद्दा देख रहे दर्शकों का स्वागत है ते मैं हाँ कुलविंदर सिंह छलेड़ी। एक पासे पंजाब दे विच अज सवेर तो जिहड़ा अमृतपाल सिंह की गिरफ्तारी नू लैके कार्रवाई चल रही है, सारी कार्रवाई दे विच की कुछ जिहड़ा निकल के सामने आ रहा है? उधर पासे सिद्धू मूसेवाले के पिता का जो बयान आ उसकी की अहमियत है ते नाल ही जिहड़ा सारे मसले के उत्ते गलबात करांगे। चर्चा करने लई मेरे नाल मौजूद ने डॉक्टर हरविंदर सिंह पट्टी साहब। पट्टी साहब बहुत बहुत स्वागत है जी। शुक्रिया कुलविंदर जी, सत श्री अकाल। श्रोतियां नूं वी प्यार भरी सत श्री अकाल जी। सर सवेर तो लैके अमृतपाल सिंह दे उत्ते कार्रवाई चल रही है, पंजाब दे विच्चों वड्डे पद्धर दे उत्ते दस्सा जा रहा है कि 8 जिले दी जिहड़ी पुलिस फोर्सेस ने वह अमृतपाल सिंह नूं फड़न दे लई उहदे पिछे पईआं होईआं ने, ते दूजे पासे नाल ही सर चर्चावां होर भी बड़ीआं चल पईआं। चर्चावां चल पईआं कि रात एक इंटरव्यू आया, उस मसले दे विच जवाब देण दी बजाए कहिंदे कि कार्रवाई इधर नूं चलाती, ते नाल ही सिद्धू मूसेवाले दे पिता दे वल्लों वड्डे शंके खड़े किए गए ने। कहिंदे कि कल जिहड़ी बरसी सीगी उस बरसी नूं लैके कहिंदे वी चाहुंदे ने कि पंजाब दे विच इंटरनेट जिथे एक पासे बंद करता, एक पासे धारा 144 फजलका ते मुक्तसर वर्गे एरिए चलाती, ते कल तक इंटरनेट बंद भी रहना, ते हो सकदा कि इंटरनेट बंद रहण दी जिहड़ी समां उह होर भी वधा दित्ता जावे। ते दूजे पासे सर गिरफ्तारी नूं लैके कोई स्थिति जिहड़ी है वो चैनल वाले ने तो साफ करती सी भी गिरफ्तारी हो गई है, पर दूजे पासे सारे पासे जिहड़ी खबरां चल रही भी गिरफ्तारी हो गई, पर पंजाब पुलिस उसके पासे उत्ते कोई बयान देने दे लई तैयार नहीं। सर किवें देखदे हो सारे मसले नूं जो कुछ सवेर तो लैके हुण तक चलिया? कुलविंदर जी देखो, बड़े बदकिस्मती वाली हालात है। जो देखीदा ना पंजाब अंगले पंजाब वालों कल जो बिशनोई दियां दूजी आ गई किश्त उहदी जेल दे विचों इंटरव्यूज दी, अज सवेर दा ही टीवी दे उपर सारे पासे सोशल मीडिया दे समान पिया होया जी। 40 गड्डियां पईआं होईआं ने जी, शाहपुर चले गए, अमृतपाल सिंह दे पिंड चले गए, मतलब जे कोई नहीं भी सुनना चाहुंदा खबर उत्थे भी दित्तियां जा रही जी। कल नूं मूसेवाले दा साल बरसी है, मतलब उहदे फादर ने कहा ही है कि मैं 4 बंदे दे नाल मतलब हालात ओवरऑल जी देख रहे हैं वो देख के बड़े डराने पास बढ़ती जा रही है। पर जे तुम एनालिसिस करो तो आने वाली जी पीढ़ी है वो लीडर बिल्ड किए जा रहे हैं, VIP जेडे हिंदू लीडर ने बच्चे होंगे उन्होंने बिशनोई लीडर बनाया जा रहा है। कल क्या पता नहीं मिलने आ गई देखने इन्ना बड़ा मीडिया ने हाईलाइट करता है कि वह मतलब पूजण योग बना इधर सिख यूथ के सामने अमृतपाल का बड़ा ही इमेज बनाया जा रहा है। असं मैं भी स्टूडेंट लीडर रहा, साड़िया भी गिरफ्तार होंगे रही पुलिस इदा कद गिरफ्तार नहीं करती हुई है, पहले सड़कों के उपर 40-40 गड्डिया खराब होते साढ़े तड़के 4 बजे छापा पैंता हूं सी पता भी नहीं लगता तड़के बिठा के लै जाते बाद असं लगते फिर कहते कि ठाने से ले गए हूँ। मतलब जो ड्रामा सवेर का देख रहे हैं कोई कणक के फिर रहा है उसका ना है मंत्री बाजे के जी। हाँ जी एक कोई कहने कलसी है गुरु ग्राम मतलब इन्ना ज्यादा कंफ्यूजन इन्नी ज्यादा हाई इन्ना ज्यादा शोर शराबा मतलब ठीका किस गल दे लई तुसी एक व्यक्ति नूं गिरफ्तार करना चाहते हो पर वो कोई उहदे उपर केस भी अजे तक मतलब जबरदस्ती मीडिया लीडर दिते जा रहे सिख कौम ते भी हिंदुआ ते भी पहली गल तां इंसानां नूं पर सर कल जिहड़ी इंटरव्यू सामने आई जी उन्हें पंजाब सरकार दी पंजाब दीआं जेलां दी पोल खोल के रखती वो शरेआम जिहड़ी गलबात पता लग रहा सी जो भी इंटरव्यू पूरे सुनदे आ कि भाई पंजाब दी जेल दे विच्चों कर रहा उही हुलिया जिहड़ा DGP पंजाब दे वल्लों फोटोआं जारी कीतीआं गईआं, पर उसके उत्ते कोई जवाब देण दी बजाए उस मसले दे विच कोई कार्रवाई करने की बजाय क्यासराइयां ये भी लगाईयां जा रही ने कि उस मसले तो ध्यान जिहड़ा हटा दिता जाए उस गल करके जिहड़ी ये अज्ज दा जिहड़ा एक्शन विंडिया गया रातों रात जिहड़ी तैयारी हुई तो
एक पासे ये भी चर्चावां ने ते नाल ही चर्चावां ये भी ने सिद्धू मूसेवाले दे पिता दे वल्लों तां ये गल कह भी दित्ती गई एक वीडियो जारी करके कि भाई कल नूं जिहड़ी बरसी होणी आ ते उह बरसी दे उस मसले नूं लैके भी उस तां जो उत्थे लोक ना पहुँच सकण उह जां जिहड़ी उस दी गल जिहड़ी आ उह सारे पासे ना पहुँच सके जिहड़ी इंटरनैट दे जरिए जिहड़ियां गल्लां उत्थे होणियां ने ते भी उह भी जिहड़ा दोवें चीज़ां नूं सर वक्खो वक्खरी तां करके देखिए जे आपां पहलां तां आपां जेल वाले जिहड़ा जेल दे विचों इंटरव्यू होया कि उस गल नूं दबण वास्ते उस गल तो ध्यान जिहड़ा दूजे पासे डिवर्ट करन वास्ते ही इह कारवाई होई है क्योंकि दूजे पासे ना तां इह गल दसी जा रही कि अमृतपाल सिंह गिरफ़्तार होया जां नहीं होया इस गल बारे भी कोई स्पष्टीकरण हजे तक पुलिस का नहीं हैगा जां जे कह लईए पुलिस ने साफ जिहड़ा नहीं किया ते पर दूजे पासे खबरां भी सवेर तो जिहड़ियां इसे पासे नूं चल रही ने कि अमृतपाल सिंह ते कारवाई कर रहे हैं करदी भी दिख रही है उहदे साथी भजदे भी दिख रहे हैं पर उस दूजे पासे लगता नहीं कि उस मसले नूं किसे पासे डिवर्ट करने की कोशिश की गई है ਮਨਿੰਦਰ ਜੀ ਗੱਲ ਇਹ ਹੈ ਵੀ ਜਿਹੜਾ ਜੇਲ੍ਹ ਵਾਲਾ ਮਸਲਾ ਹੈ ਉਹਦੇ ਉੱਪਰ ਤਾਂ ਉਹਨਾਂ ਨੇ ਪਹਿਲਾਂ ਹੀ ਸਪਸ਼ਟ ਕਰਤਾ ਹੈ ਕਿ ਭਾਈ ਸਾਨੂੰ ਨਾ ਪੁੱਛੋ ਸਾਡੀ ਜੇਲ੍ਹ ਦੇ ਵਿੱਚ ਨਹੀਂ ਕੋਈ ਇਹ ਜੇ ਜੇਲ੍ਹ ਦੇ ਵਿੱਚ ਕੋਈ ਹੁੰਦੀ ਜਾਂ ਨਾ ਹੁੰਦੀ ਵੈਸੇ ਮਸਲਾ ਹੈ ਕਿ ਇੱਕ ਕ੍ਰਿਮੀਨਲ ਹਾਰਡਨਡ ਕ੍ਰਿਮੀਨਲ ਤੁਹਾਡੀ ਕਸਟਡੀ ਦੇ ਵਿੱਚ ਹੈ ਉਹ ਬਿਆਨ ਦੇ ਰਿਹਾ ਕਿਉਂ ਦੇ ਰਿਹਾ ਕੋਈ ਦੇ ਰਿਹਾ ਮਤਲਬ ਤੁਸੀਂ ਉਹਨੂੰ ਇੰਨੀ ਖੁੱਲ੍ਹ ਕਿਉਂ ਦਿੱਤੀ ਹੋਈ ਹੈ चलो मैं कहना थोड़ी जेल दे विच नहीं होया ਆ ਫਿਰ ਕਿੱਥੇ ਹੋਇਆ ਇਹ ਕੌਣ ਦੱਸੂਗਾ ਇਹ ਸਾਨੂੰ ਆ ਕੇ ਪਾਕਿਸਤਾਨ ਦੀ ਸਰ ਉਹ ਤਾਂ ਜੀ ਉਹਨਾਂ ਨੇ ਕਲੀਅਰ ਇਹ ਕਰਤਾ ਜਿਹੜਾ ਕੱਲ ਵਾਲਾ ਇੰਟਰਵਿਊ ਸੀ ਉਸ ਮਸਲੇ ਦੇ ਵਿੱਚ ਗੱਲਬਾਤ ਜਿਹੜੀ ਚਰਚਾ ਪਟਿਆਲ ਸਾਹਿਬ ਕਰਦੇ ਨੇ ਤੇ ਉਹ ਕਰਦਾ ਉਹਨੂੰ ਪਟਿਆਲ ਸਾਹਿਬ ਪੁੱਛਦੇ ਨੇ ਭਾਈ ਵੀ ਜੇਲ੍ਹਾਂ ਦੇ ਵਿੱਚ ਐਸ਼ ਹੈਗੀ ਆ ਉਹ ਕਹਿੰਦਾ ਜੀ ਇੱਧਰ ਤਾਂ ਨਹੀਂ ਹੈਗੀ ਕਹਿੰਦਾ ਵੀ ਯੂਪੀ ਵਾਲੇ ਪਾਸੇ ਹੈਗੇ ਪਟਿਆਲ ਸਾਹਿਬ ਕਹਿੰਦੇ ਵੀ ਤੂੰ ਇੱਥੇ ਦੱਸ ਕਹਿੰਦਾ ਨਹੀਂ ਪੰਜਾਬ ਦੀਆਂ ਜੇਲ੍ਹਾਂ 'ਚ ਤਾਂ ਐਡਾ ਕਹਿੰਦਾ ਨਹੀਂ ਹੈਗੀ ਹਾਲਾਂਕਿ ਉਹਨੇ ਦੱਸਿਆ ਮਤਲਬ ਉਹ 'ਚ ਜ਼ਿਕਰ ਹੋ ਰਿਹਾ ਵੀ ਮੈਂ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਬਹਿ ਕੇ ਕਰ ਰਿਹਾ ਉਹ ਕਹਿੰਦਾ ਵੀ ਫਿਰ ਤੂੰ ਜੇ ਤੇਰੇ ਕੋਲ ਇੰਨੀ ਸੁਵਿਧਾ ਨਹੀਂ ਹੈਗੀ ਤੂੰ ਮੇਰੇ ਨਾਲ ਗੱਲ ਕਿੱਦਾਂ ਕਰ ਰਿਹਾ ਸਾਰੀਆਂ ਗੱਲਾਂ ਜਿਹੜੀਆਂ ਉਸ ਦੇ ਵਿੱਚ ਕਲੀਅਰ ਹੋ ਜਾਂਦਾ ਕਿ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਕਰ ਰਿਹਾ ਇੰਟਰਵਿਊ ਦੇਖੋ ਜਿਹੜੀ ਉਹ ਇੰਟਰਵਿਊ ਹੈ ਬਲਵਿੰਦਰ ਜੀ ਉਹ ਸਾਡੇ ਡੀਜੀਪੀ ਨੂੰ ਜਵਾਬ ਹੈ ਕਿ ਉਹਦੀ ਟੀ ਸ਼ਰਟ ਜਿਹੜੀ ਉਹਨੇ ਕਿਹਾ ਪਾਈ ਹੋਈ ਸੀ ਉਹੀ ਪਾ ਕੇ ਕੀਤੀ ਗਈ ਹੈ ਪਰ ਉਹ ਬਿਲਕੁਲ ਇਦਾਂ ਦੀ ਰਿਕਾਰਡਿੰਗ ਹੈ ਜਿਵੇਂ ਬਿਲਕੁਲ ਸਟੂਡੀਓ ਵਾਲੀ ਉਹ ਸਿੱਟੀ ਸੀ ਨਾ ਆਪਾਂ ਵੀ ਇਹ ਗੱਲਬਾਤ ਕਰ ਰਹੇ ਹਾਂ ਨੀ ਨੋਇਸ ਆਉਂਦੀ ਹੈ ਤੁਹਾਡੇ ਵੀ ਚਲੋ ਤੁਹਾਡਾ ਦਾ ਸਟੂਡੀਓ ਹੈ ਮੈਂ ਜਿੱਥੇ ਕਰ ਰਿਹਾ ਹਾਂ ਰੌਲਾ ਰੱਪਾ ਇੰਨੀ ਡਿਸਟਰਬੈਂਸ ਹੁੰਦੀ ਹੈ ਜਿੱਥੇ ਬਿਲਕੁਲ ਤੁਸੀਂ ਈਜ਼ੀਲੀ ਇੱਕ ਮਾਹੌਲ ਕ੍ਰੀਏਟ ਕਰਿਆ ਹੋਇਆ ਜੇਲ੍ਹ ਦੇ ਵਿੱਚ ਮੈਨੂੰ ਦੱਸੋ ਕੋਈ ਪਿੱਛੇ ਕੋਈ ਧੱਕਾ ਨਹੀਂ ਕੋਈ ਧੜਕਾ ਨਹੀਂ ਮਤਲਬ ਬਹੁਤ ਕਲੈਰਿਟੀ ਹੈ ਬਿਲਕੁਲ ਉਹ ਕਹਿੰਦੇ ਸਸਤਾ ਜੈਮਰ ਲਾਏ ਹੋਏ ਨੇ ਉਹਨਾਂ ਨੇ ਇਹਦੇ ਮੂੰਹ ਤੇ ਚਪੇੜ ਮਾਰੀ ਹੈ ਸਾਡੇ ਡੀਜੀ ਹੋਣਾ ਤਾਂ ਇਹ ਚਾਹੀਦਾ ਸੀ ਉਹਦੇ ਉੱਪਰ ਹੋਮ ਮਿਨਿਸਟਰ ਦਾ ਡੀਜੀਪੀ ਦੇ ਅਸਤੀਫਿਆਂ ਦੀ ਮੰਗ ਹੋਣੀ ਬਿਲਕੁਲ ਸਰ ਅਸੀਂ ਉਹਦੇ ਉੱਪਰ ਕੀ ਹੈ ਕਿ ਅਸੀਂ ਸੋਲਟ ਮੱਕਾ ਹੋਰ ਸ਼ੁਰੂ ਕਰਦੇ ਹਾਂ ਜੀ ਅਸੀਂ ਅਮਰਪਾਲ ਦੇ ਮਗਰ ਪਿੱਛੇ ਫਿਰ ਰਹੇ ਹਾਂ ਅੱਛਾ ਸਾਰਾ ਮੀਡੀਆ ਉਹਦੇ ਆਲੇ ਦੁਆਲੇ ਲਾ ਕੇ ਪਤਾ ਨਹੀਂ ਕੀ ਕੁਛ ਅੱਛਾ ਕੁਛ ਹੁਣ ਕੰਟਰੋਲ ਨਹੀਂ ਕਰਨਾ ਕੋਈ ਵੱਡੀ ਗੱਲ ਨਹੀਂ ਹੋ ਸਕਦਾ ਕਿਉਂਕਿ ਗੱਲ ਸੱਚੀ ਹੋਵੇ ਅਮਰਪਾਲ ਨੂੰ ਪੜ੍ਹੇ ਨਹੀਂ ਗਿਆ ਕੁਛ ਬੰਦਿਆਂ ਨੇ ਬਿਆਨ ਦੇਣੇ ਸ਼ੁਰੂ ਕਰਤੇ ਆਪਣੇ ਰਵੀਜੀ ਉਹਨਾਂ ਦੇ ਉਹ ਇਹ ਸਾਰੀ ਮੈਨੂੰ ਤਾਂ ਲੱਗਦੀ ਹੈ ਕਿ ਉਹ ਉਹਨੂੰ ਗਿੱਦੜ ਕਹਿ ਦੇਣਗੇ ਫਿਰ ਉਹ ਸ਼ੇਰ ਬਣ ਕੇ ਦਿਖਾ ਦੂਗਾ ਕੋਈ ਮਹਾਰਾਜ ਤੇ ਵੀਰ ਲੈ ਕੇ ਇਹੋ ਜਿਹਾ ਕੋਈ ਐਕਸ਼ਨ ਕਰ ਦੇਣਗੇ ਇਹ ਬਿਲਡ ਕੀਤਾ ਜਾ ਰਿਹਾ ਹੈ ਕਿ ਇੱਕ ਨੋਨ ਐਗਜ਼ਿਸਟੈਂਟ ਮੂਵਮੈਂਟ ਹੈ ਜਿਹੜੀ ਲੋਕਾਂ ਦੇ ਉੱਪਰ ਉਹ ਦਿੱਤੀ ਜਾ ਰਹੀ ਹੈ ਉਹ ਲੀਡਰ ਜਿਹੜੇ ਲੋਕਾਂ ਦੇ ਸੰਘਰਸ਼ ਤੋਂ ਨਹੀਂ ਨਿਕਲੇ ਜਿਨ੍ਹਾਂ ਦੇ ਲੋਕਾਂ ਦੇ ਮਨਾਂ 'ਚ ਕੋਈ ਥਾਂ ਨਹੀਂ ਹੈ ਮੀਡੀਆ ਰਹਿ ਉਹ ਥਾਂ ਨਹੀਂ ਜਾ ਰਿਹਾ ਇਹ ਆਮ ਬੰਦੇ ਨੂੰ ਇਹ ਨਜ਼ਰ ਆਉਂਦੇ ਜਾਂ ਤਾਂ ਸੋਸ਼ਲ ਸਾਇੰਟਿਸਟ ਤਾਂ ਆਈ ਕੈਨ ਟੈਲ ਕਿ ਇਹ ਜੋ ਜ਼ਬਰਦਸਤੀ ਦੇ ਨਾਲ ਸਾਡਾ ਜਿਹੜਾ ਮੈਂਟਲ ਸਪੇਸ ਹੈ ਉਹਦੇ ਵਿੱਚ ਇਹਨਾਂ ਬੰਦਿਆਂ ਨੂੰ ਸਪੋਰਟ ਕੀਤਾ ਜਾ ਰਿਹਾ ਚਾਹੇ ਉਹ ਲਾਰੈਂਸ ਹੈ ਚਾਹੇ ਉਹ ਅਮਰਪਾਲ ਹੈ ਚਾਹੇ ਉਹ ਬਿੱਟੂ ਹੈ ਤਾਂ ਕਿ ਉਹ ਆਪਣੀ ਬਾਲੀਵੁੱਡ ਖੇਡੀ ਜਾਣ ਸਾਰੇ ਬਾਕੀ ਇਸ਼ੂ ਹੋ ਜਾਂਦੇ ਅਸੀਂ ਦੇਖੋ ਨਾ ਮੂਸੇ ਵਾਲੇ ਦੇ ਕਤਲ ਦਾ ਜਿਹੜਾ ਕੇਸ ਹੈ ਜਿਹੜਾ ਇਨਸਾਫ ਦੀ ਗੱਲ ਹੈ ਕੱਲ੍ਹ ਉਹਨਾਂ ਨੇ ਉੱਥੇ ਰੈਲੀ ਕੀਤੀ ਉਹਨੂੰ ਕੌਣ ਸੁਣੂਗਾ ਜੇ ਅੱਜ ਅਮਰਪਾਲ ਦਾ ਡਿਕਲੇਅਰ ਹੋ ਜਾਵੇ ਵੀ ਗ੍ਰਿਫਤਾਰੀ ਹੋ ਗਈ ਹੈ ਜੋ ਫਲਾਣੇ ਬੈਠੇ ਤੇ ਗੱਲ ਨਹੀਂ ਨਾ ਬਣਨੀ ਇਹ ਕੱਲ੍ਹ ਤੱਕ ਮਿਸਟਰੀ ਚੱਲੋ ਸ਼ਾਮ ਤੱਕ ਕਿ ਜੀ ਉਹ ਪਤਾ ਨਹੀਂ ਕਿੱਧਰ ਨੂੰ ਚਲਿਆ ਗਿਆ ਕੀ ਹੋ ਗਿਆ ਜਾਂ ਕੋਈ ਹੋਰ ਇਸ ਸੋਸ਼ਾ ਛੱਡੇ ਜਾਓ ਮਤਲਬ ਸੋਸ਼ਿਆਂ ਦੀਆਂ ਸਰਕਾਰਾਂ ਨੇ ਬੜੇ ਦੁੱਖ ਦੀ ਗੱਲ ਹੈ ਕਿ ਏਡੇ ਏਡੇ ਵੱਡੇ ਅਫਸਰ ਜਦੋਂ ਇੰਨੀ ਸ਼ੋਅ ਕਰਦੇ ਨੇ ਕਿ ਤੁਸੀਂ ਜੇਲ੍ਹ ਵਿੱਚ ਭਾਈ ਬੰਦਾ ਬੈਠੇ ਤੁਸੀਂ ਦੁਨੀਆਂ ਨੂੰ ਪੁੱਛਦੇ ਫਿਰਦੇ ਹੋ ਕਿ ਜੀ ਉਹ ਇੰਟਰਵਿਊ ਕਿੱਥੇ ਹੋਈ ਹੈ ਪਤਾ ਨਹੀਂ ਹੋਈ ਹੈ ਕਿ ਨਹੀਂ ਹੋਈ ਪਤਾ ਨਹੀਂ ਕਦੋਂ ਦੀ ਹੋਈ ਹੈ ਤੁਸੀਂ ਦੱਸੋ ਨਾ ਲੋਕਾਂ ਨੂੰ ਔਰ ਕੱਲ ਵਾਲੀ ਇੰਟਰਵਿਊ ਦੇ ਉੱਤੇ ਸਰ ਕੋਈ ਕਿਸੇ ਤਰ੍ਹਾਂ ਦੀ ਕੋਈ ਸਟੇਟਮੈਂਟ ਨਹੀਂ ਹੈਗੀ 24 ਘੰਟੇ ਬੀਤ ਜਾਣ ਤੋਂ ਬਾਅਦ ਵੀ ਨਹੀਂ ਤੁਸੀਂ ਲੱਖਾਂ ਰੁਪਈਆ ਤੁਹਾਨੂੰ ਟੈਕਸ ਪੇਅਰ ਦੇ ਉੱਤੇ ਹੁੰਦਾ ਹੈ ਤੁਸੀਂ ਕਰ ਕੀ ਰਹੇ ਹੋ
ਤੁਸੀਂ ਹਾਈ ਸਿਕਿਉਰਿਟੀ ਜੇਲ੍ਹ ਤੋਂ ਤੁਹਾਡੀਆਂ ਇੰਟਰਵਿਊਜ਼ ਬਾਹਰ ਜਾ ਰਹੀਆਂ ਨੇ, ਲੇਕਿਨ ਹੋਰੋਂ ਹੋ ਰਹੀਆਂ ਨੇ ਤਾਂ ਵੀ ਦੱਸ ਦਿਓ ਵੀ ਕਿੱਥੇ ਹੋ ਰਹੀਆਂ ਨੇ। ਸੋ ਇਹ ਬੜੀ ਅਜੀਬ ਹਾਲਾਤ ਦੇ ਵਿੱਚ ਹੈ। ਮੈਨੂੰ ਤਾਂ ਲੱਗਦਾ ਹੈ ਵੀ ਸਰਕਾਰਾਂ ਉਸ ਗੈਂਗਸਟਰਾਂ ਬਦਮਾਸ਼ਾਂ ਦੇ ਅੱਗੇ ਜਾਂ ਤਾਂ ਬੇਬਸ ਨੇ ਜਾਂ ਪਖੰਡ ਕਰ ਰਹੀਆਂ ਨੇ ਬੇਬਸ ਹੋਣ ਦਾ, ਤਾਂ ਕਿ ਉਹ ਹੀਰੋ ਬਣਾਇਆ ਜਾ ਸਕੇ। ਅਤੇ ਜਿਹੜੀ ਜਿਹੜੀ ਗੱਲ ਸਰ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਸ਼ੰਕੇ ਜ਼ਾਹਰ ਕੀਤੇ ਗਏ, ਉਹ ਕਹਿੰਦੇ ਵੀ ਤਾਂ ਕਰਕੇ ਭਾਈ ਨੈੱਟ ਨੁੱਟ ਬੰਦ ਕਰਤਾ ਵੀ ਕੱਲ੍ਹ ਨੂੰ ਜਿਹੜੇ ਵੀ ਭਾਵ ਉਹਨਾਂ ਦਾ ਕਹਿਣਾ ਵੀ ਬਰਸੀ ਦੇ ਉੱਤੇ ਜਿਹੜਾ ਹੋਣ ਵਾਲਾ ਇਕੱਠ ਆ ਉਸ ਨੂੰ ਰੋਕਣ ਦੇ ਲਈ ਵੀ ਕਹਿੰਦੇ ਵੀ ਕੀਤਾ ਜਾ ਰਿਹਾ। ਕੀ ਲੱਗਦਾ ਕਿ ਹੋ ਸਕਦਾ ਕਿ ਪੰਜਾਬ ਸਰਕਾਰ ਇੱਕ ਤੀਰ ਦੇ ਨਾਲ ਮੇਰੇ ਖਿਆਲ 'ਚ 2 ਤੋਂ 3 ਨਿਸ਼ਾਨੇ ਲਾਉਣਾ ਚਾਹੁੰਦੀ ਹੋਵੇ? ਇੱਕ ਪਾਸੇ ਤਾਂ ਜਿਹੜੇ ਵਿਰੋਧੀ ਕਹਿੰਦੇ ਨੇ ਕਿ ਅੰਮ੍ਰਿਤਪਾਲ ਦੇ ਉੱਤੇ ਭਾਈ ਕਾਰਵਾਈ ਨਹੀਂ ਤੁਸੀਂ ਕੀਤੀ, ਅਜਨਾਲਾ ਥਾਣੇ ਦੀ ਐਡੀ ਵੱਡੀ ਘਟਨਾ ਵਾਪਰੀ ਵੀ ਉਸ ਪਾਸੇ ਨੂੰ ਵੀ ਮੂੰਹ ਬੰਦ ਕਰ ਦਾਂਗੇ, ਅਤੇ ਜਿਹੜੇ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਆਇਆ ਉਹ ਤੋਂ ਵੀ ਧਿਆਨ ਹਟਾ ਦਾਂਗੇ, ਅਤੇ ਜਿਹੜਾ ਸਿੱਧੂ ਮੂਸੇਵਾਲੇ ਦੇ ਮਾਮਲੇ ਵਿੱਚ ਸਰਕਾਰ ਲਗਾਤਾਰ ਬੈਕਫੁੱਟ 'ਤੇ ਆ, ਲਗਾਤਾਰ ਸਿੱਧੂ ਮੂਸੇਵਾਲੇ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਘੇਰਦੇ ਆ ਰਹੇ ਨੇ ਸਰਕਾਰ ਨੂੰ, ਕਹਿੰਦੇ ਭਾਈ ਕਾਰਵਾਈ ਕਰੋ ਮੇਨ ਬੰਦਿਆਂ 'ਤੇ, ਅਤੇ ਕੱਲ੍ਹ ਨੂੰ ਜਿਹੜੀ ਬਰਸੀ ਆ ਬਰਸੀ ਦੇ ਉੱਤੇ ਇਕੱਠ ਦੀਆਂ ਜਿਹੜੀਆਂ ਜਿਹੜੀ ਗੱਲਾਂ ਬਾਤਾਂ ਚੱਲ ਰਹੀਆਂ ਸੀ ਵੀ ਇਕੱਠ ਬੜੇ ਵੱਡੇ ਪੱਧਰ 'ਤੇ ਹੋਣਾ ਜੀ, ਅਤੇ ਉਹਨਾਂ ਦੇ ਵੱਲੋਂ ਜਿਹੜੇ ਸ਼ੰਕੇ ਜਿਹੜੇ ਉਹ ਛੋਟੀ ਜਿਹੀ ਵੀਡੀਓ ਪਾਈ ਆ ਖੜ੍ਹੇ ਕਰਤੇ, ਉਹ ਕਹਿੰਦੇ ਵੀ ਭਾਈ ਵੀ ਉਹ ਬਰਸੀ ਦੇ ਉੱਤੇ ਇਕੱਠ ਨੂੰ ਰੋਕਣ ਦੇ ਲਈ ਸਾਰਾ ਕੁਝ ਪੰਜਾਬ ਦੇ ਮੌਜੂਦਾ ਹਾਲਾਤ ਬਣਾਏ ਜਾ ਰਹੇ ਨੇ। ਕੀ ਲੱਗਦਾ ਵੀ ਇਹ ਵੀ ਹੋ ਸਕਦਾ ਸਰ ਫਿਰ? ਇਹ ਦੇਖੋ ਗੱਲ ਇਹ ਹੈ ਕਿ ਉਹਨਾਂ ਨੂੰ ਉਹਦੇ ਫਾਦਰ ਦੀਆਂ ਭਾਵਨਾਵਾਂ ਦਾ ਕਦਰ ਕਰਨੀ ਚਾਹੀਦੀ ਹੈ। ਐਵੇਂ ਤਾਂ ਉਹ ਕਿਉਂ ਕਹਿਣਗੇ ਗੱਲ, ਤਾਂ ਉਹਨਾਂ ਦੀ ਸੱਚੀ ਹੈ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਧੱਕਾ ਉਹਨਾਂ ਨਾਲ ਹੋ ਚੁੱਕਿਆ ਹੈ। ਤੇ ਅੱਛਾ ਚਲੋ ਹੋ ਸਕਦਾ ਥੋੜੀ ਜਿਹੀ ਕਿਉਂਕਿ ਇਮੋਸ਼ਨਲ ਨੇ ਉਹਨਾਂ ਨੂੰ ਜ਼ਿਆਦਾ ਲੱਗਦੀ ਹੋਵੇ ਗੱਲ, ਪਰ ਇਹ ਕੰਸਿਡਰੇਸ਼ਨ ਲੱਗਦੀ ਤਾਂ ਹੈ ਕਿ ਤੁਸੀਂ ਇੱਕ ਬੰਦੇ ਨੂੰ ਫੜਨਾ ਹੈ, ਦਫ਼ਾ 44 ਨੇ ਥਾਂ ਥਾਂ ਦੇ ਲਾਰ ਹੈ ਜੀ। ਅੱਛਾ ਕੋਈ ਲੋਕ ਇਕੱਠੇ ਨਹੀਂ ਹੋ ਰਹੇ, ਕੋਈ ਗੱਲ ਨਹੀਂ ਹੋ ਰਹੀ, ਤੁਸੀਂ ਖੁਦ ਹੀ ਪਹਿਲਾਂ ਮਤਲਬ ਆਪੇ ਮੌਕਾ ਦਿੰਦੇ ਹੋ ਇਕੱਠੇ ਹੋਣ ਦਾ, ਆਪੇ ਤੁਸੀਂ ਮਤਲਬ ਸਾਰਾ ਕੁਛ ਖੇਡਾਂ ਖੇਡ ਕੇ, ਇਹ ਹੁਣ ਇੰਨੀਆਂ ਨੰਗੀਆਂ ਹੋਣਗੀਆਂ ਨਾ ਆਮ ਲੋਕਾਂ ਦੀ ਨਿਗਾਹ ਦੇ ਵਿੱਚ। ਮਤਲਬ ਮੰਨ ਲਓ ਕਿ ਕੱਲ੍ਹ ਨੂੰ ਇਕੱਠ ਹੋ ਜਾਏ, ਘੱਟ ਵੀ ਹੋ ਜਾਏ, ਕੀ ਉਹ ਮਸਲਾ ਹੱਲ ਹੋ ਜਾਊਗਾ? ਇਹਨਾਂ ਪਰ ਜੇ ਤੁਸੀਂ ਟਾਲ ਵੀ ਲਿਆ, ਤੁਸੀਂ ਗੋਲਡੀ ਬਰਾੜ ਕਿਹਾ ਜੀ ਅਸੀਂ ਸਾਰ ਲਿਆ, ਉਹ ਚਿੱਠੀਆਂ ਲਿਖ ਲਿਖ ਧਮਕੀਆਂ ਦੇ ਰਿਹਾ ਸਾਬਕਾ ਮਿਨਿਸਟਰਾਂ ਨੂੰ, ਫਿਰ ਤੁਸੀਂ ਕਹਿੰਦੇ ਹੋ ਟੌਪ ਸੀਕ੍ਰੇਟ ਹੈ, ਮਤਲਬ ਮੁਸ਼ਕਲ ਨੂੰ ਅੱਖਾਂ ਮੀਟਿੰਗ ਦੇ ਨਾਲ ਮੁਸ਼ਕਲ ਹੋ ਜਾਂਦੇ ਜੀ। ਇਹ ਤਾਂ ਜਿਵੇਂ ਪਹਿਲਾਂ ਕਹਿ ਰਹੇ ਸੀ ਉਹ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਵਿੱਚ ਲੈਂਦਾ ਹੈ, ਇਹ ਤਾਂ ਹੁਣ ਬਿੱਲੀ ਦੇ ਕਬੂਤਰ ਰਲੇ ਹੋਏ ਨੇ ਆਪਸ ਵਿੱਚ, ਸਾਨੂੰ ਨਹੀਂ ਰਿਹਾ ਵੀ ਕਿਹੜੀ ਬਿੱਲੀ ਹੈ ਕਿਹੜਾ ਕਬੂਤਰ ਹੈ। ਮਤਲਬ ਲੋਕਾਂ ਨੂੰ ਉੱਥੋਂ ਬਣਾਉਣ ਦੀ ਕੋਸ਼ਿਸ਼ ਹੈ, ਪਰ ਇਹ ਬੋਲ ਬੈਨ ਕਰੋ ਵੀ ਦਿਸ ਇਸ ਡੇ ਇਨ ਦਾ ਲੌਂਗ ਰਨ ਬੜੇ ਗੰਭੀਰ ਨਿਕਲਣ। ਤੁਸੀਂ ਸਾਰੀ ਬਿਊਰੋਕ੍ਰੈਸੀ ਸਾਰੀ ਪੁਲਿਸ ਫੋਰਸ ਨੂੰ ਗਲਤ ਕੰਮਾਂ ਦੇ ਵਿੱਚ ਲਾ ਦਿੱਤੀ, ਮਤਲਬ ਉਹਨਾਂ ਨੂੰ ਡੀਮੋਬਲਾਈਜ਼ ਵੀ ਕਰ ਰਹੇ ਹੋ। ਅੱਛਾ ਉਸ ਗੱਲ ਦੇ ਸਿਰ ਦੇ ਉੱਪਰ ਮਤਲਬ ਤੁਸੀਂ ਗੈਂਗਸਟਰਾਂ ਨੂੰ ਮਤਲਬ ਐਲੀਮੈਂਟ ਜਿਹਨਾਂ ਨੂੰ ਲੋਕ ਅਜੇ ਚਾਹੁੰਦੇ ਨਹੀਂ ਹਨ, ਤੁਸੀਂ ਜ਼ਬਰਦਸਤੀ ਕਰ ਰਹੇ ਹੋ ਉਹ ਚੀਜ਼। ਬਿਲਕੁਲ, ਪਰ ਸਰ ਸੀਐਮ ਭਗਵੰਤ ਮਾਨ ਖੁਦ ਹੀ ਦੇਖ ਕਹਿੰਦੇ ਦਿਖਾਈ ਦਿੰਦੇ ਨੇ ਕਿ ਭਾਈ ਲੋਕ ਹੁਣ ਸਿਆਣੇ ਹੋ ਗਏ, ਲੋਕਾਂ ਨੂੰ ਹੁਣ ਇਸ ਤਰ੍ਹਾਂ ਮੂਰਖ ਨਹੀਂ ਬਣਾਇਆ ਜਾ ਸਕਦਾ, ਲੋਕ ਹਰ ਪੱਖ ਤੋਂ ਸੋਚ ਰਹੇ ਨੇ। ਮੇਰੇ ਖਿਆਲ ਦੇ ਵਿੱਚ ਜੋ ਕੁਝ ਇਹਦੀ ਅੱਜ ਸਵੇਰ ਦਾ ਚੱਲ ਰਿਹਾ, ਜਿਸ ਤਰ੍ਹਾਂ ਜਿਹੜੀ ਪੰਜਾਬ ਪੁਲਿਸ ਜਿਹੜੀ ਆ ਸਥਿਤੀ ਹੁਣ ਹਾਲ ਦੀ, ਜਦੋਂ ਤੱਕ ਆਪਾਂ ਪ੍ਰੋਗਰਾਮ ਕਰਕੇ ਹਟ ਚੁੱਕੇ ਹਾਂ, ਲਗਭਗ ਪੂਰਾ ਆਪਣਾ ਪ੍ਰੋਗਰਾਮ ਹੋਣ ਵਾਲਾ, ਉਸ ਸਮੇਂ ਤੱਕ ਜਿਹੜੀ ਆ ਕੋਈ ਸਥਿਤੀ ਜਿਹੜੀ ਆ ਪੰਜਾਬ ਸਰਕਾਰ ਦੇ ਵੱਲੋਂ ਸਾਫ਼ ਨਹੀਂ ਕੀਤੀ ਗਈ ਕਿ ਗ੍ਰਿਫਤਾਰੀ ਹੋਈ ਆ ਜਾਂ ਨਹੀਂ ਹੋਈ, ਇੱਕ ਪਾਸੇ ਇਹ ਗੱਲ ਵੀ ਹੈ, ਅਤੇ ਦੂਜੇ ਪਾਸੇ ਭਾਈ ਲਾਰੈਂਸ ਬਿਸ਼ਨੋਈ ਵਾਲੇ ਮਸਲੇ 'ਚ ਵੀ ਸਰਕਾਰ ਨੂੰ ਜਵਾਬ ਦੇਣਾ ਪਊ, ਸਿੱਧੂ ਮੂਸੇਵਾਲੇ ਦੇ ਮਤਲਬ ਮਸਲੇ ਦੇ ਵਿੱਚ ਵੀ ਉਹਨਾਂ ਦੇ ਮਾਂ ਪਿਓ ਦੇ ਜਿਹੜੇ ਕਾਲਜੇ ਨੇ ਉਹ ਵੀ ਠੰਡੇ ਜਿਹੜੇ ਆ ਸਰਕਾਰ ਨੂੰ ਕਰਨੇ ਪੈਣਗੇ। ਲੋਕ ਨਹੀਂ ਤੁਹਾਨੂੰ ਇਹ ਸਵਾਲ ਜਿਹੜੇ ਨੇ, ਜਿਹੜੇ ਸਵਾਲ ਉੱਠ ਰਹੇ ਨੇ, ਇਹ ਸਵਾਲ ਪੁੱਛਦੇ ਰਹਿਣਗੇ ਜਦੋਂ ਤੱਕ, ਜਿਸ ਤਰ੍ਹਾਂ ਤੁਸੀਂ ਕਿਹਾ ਸਰ ਵੀ ਅੱਖਾਂ ਮੀਚ ਕੇ ਭਾਈ ਹੁਣ ਕੰਮ ਨਹੀਂ ਚੱਲਣਾ, ਲੋਕਾਂ ਨੂੰ ਜਵਾਬ ਲੋਕਾਂ ਦੀਆਂ ਗੱਲਾਂ ਦਾ ਦੇਣਾ ਪੈਣਾ, ਅਤੇ ਜਿਹੜੀ ਗੱਲਾਂ ਨੇ ਗੀਆਂ ਜੇ ਤਿੰਨੇ ਗੱਲਾਂ ਦੇ ਵਿੱਚ ਕੋਈ ਜਵਾਬ ਜਿਹੜਾ ਹੁਣ ਤੱਕ ਸਰਕਾਰ ਕੋਲ ਹਾਲ ਦੀ ਘੜੀ ਤੱਕ ਨਹੀਂ ਹੈਗਾ ਜੀ। ਜੀ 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 ਸ਼ੁਕਰੀਆ ਸਰ, ਬਹੁਤ ਬਹੁਤ ਗੱਲਬਾਤ ਗੱਲਬਾਤ ਕਰਨ ਲਈ ਜੀ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਸਰ ਗੱਲਬਾਤ ਕਰਨ ਲਈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸੀ ਪੰਜਾਬ ਦੇ ਨਾਲ ਜੁੜਿਆ ਅਹਿਮ ਮੁੱਦਾ ਅਤੇ ਖਾਸ ਚਰਚਾ, ਜਿਸ ਦੇ ਉੱਤੇ ਅਸੀਂ ਸਾਰੇ ਪਾਸੇ ਤੋਂ ਹਰ ਬੈਂਗਲ ਤੋਂ ਜਿਹੜੀ ਆ ਚਰਚਾ ਦੇ ਉੱਤੇ ਉਸ ਮਸਲੇ ਦੇ ਉੱਤੇ ਜਿਹੜੀ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਅਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ ਰੋਜ਼ਾਨਾ ਲੋਕਨਾਥ ਟੀਵੀ ਦੇ ਨਾਲ।